ਚੜ੍ਹਦੀ ਕਲਾ ਟਾਈਮ ਟੀ ਵੀ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਸਹਿਜ ਪਾਠ ਨੂੰ ਸਰਵਣ ਕਰ ਰਹੇ ਸਮੂਹ ਦਰਸ਼ਕਾਂ ਨੂੰ ਮੈਂ ਹਾਰਦਿਕ ਵਧਾਈ ਦਿੰਦਾ ਹਾਂ ਕਿ ਉਹਨਾਂ ਨੂੰ ਆਪਣੇ ਜੀਵਨ ਕਾਲ ਵਿੱਚ ਇੰਨਾ ਵਧੀਆ, ਸ਼ੁੱਧ, ਸਰਲ, ਸਪਸ਼ਟ ਅਤੇ ਮਿੱਠਾ ਬਾਣੀ ਦਾ ਪਾਠ ਸੁਣਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਸਿੱਖ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਤੋਂ ਸ਼ੁਰੂ ਹੋਏ ਇਸ ਪਾਠ ਨੂੰ ਅੱਜ ਕਰੋੜਾਂ ਲੋਕ ਦੁਨੀਆ ਦੇ ਹਰ ਦੇਸ਼ ਵਿੱਚ, ਹਰ ਸ਼ਹਿਰ ਵਿੱਚ ਬੜੇ ਸਿਦਕ ਅਤੇ ਪਿਆਰ ਨਾਲ ਸਰਵਣ ਕਰ ਰਹੇ ਹਨ ਅਤੇ ਸਾਡੇ ਦਰਸ਼ਕਾਂ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਚੜ੍ਹਦੀ ਕਲਾ ਟਾਈਮ ਟੀ ਵੀ 1 ਕਰੋੜ ਰੁਪਏ ਤੋਂ ਵੀ ਜ਼ਿਆਦਾ ਹਰ ਮਹੀਨੇ ਇਹਨਾਂ ਪ੍ਰੋਗਰਾਮਾਂ ਨੂੰ ਚਲਾਉਣ ਲਈ ਖਰਚ ਕਰ ਰਿਹਾ ਹੈ। ਜਿਨ੍ਹਾਂ ਦਰਸ਼ਕਾਂ ਨੇ ਇਹਨਾਂ ਪ੍ਰੋਗਰਾਮਾਂ ਦੀ ਸਫਲਤਾ ਲਈ ਸਪਾਂਸਰ ਸੇਵਾ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਅਤੇ ਮੈਂ ਆਸ ਕਰਦਾ ਹਾਂ ਕਿ ਸਿੱਖ ਕੌਮ ਦੇ ਹੀ ਨਹੀਂ ਬਲਕਿ ਦੁਨੀਆ ਦੇ ਹਰ ਵਿਅਕਤੀ ਨੇ ਜਿਸ ਨੇ ਇਸ ਪਾਠ ਨੂੰ ਸੁਣਿਆ ਹੈ ਉਸਨੇ ਉਸਦੀ ਸ਼ਲਾਘਾ ਕੀਤੀ ਹੈ ਅਤੇ ਆਪਣਾ ਯੋਗਦਾਨ ਪਾਉਣ ਲਈ ਤਿਆਰ ਹੋਇਆ ਹੈ। ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਹਾਂ ਕਿ ਤੁਹਾਡੇ ਵੱਲੋਂ ਆਇਆ ਹੋਇਆ ਸਪਾਂਸਰ ਸੇਵਾ ਦਾ 1-1 ਪੈਸਾ ਸਤਿਗੁਰੂ ਜੀ ਦੀ ਬਾਣੀ ਨੂੰ ਸਾਰੇ ਸੰਸਾਰ ਵਿੱਚ ਪਹੁੰਚਾਉਣ ਲਈ ਖਰਚ ਹੋਵੇਗਾ ਅਤੇ ਕਰੋੜਾਂ ਲੋਕ ਜੋ ਇਹ ਪਾਠ ਸੁਣ ਰਹੇ ਹਨ ਉਹਨਾਂ 'ਚੋਂ ਲੱਖਾਂ ਦੀ ਗਿਣਤੀ ਵਿੱਚ ਗੈਰ ਸਿੱਖ ਐਸੇ ਵੀ ਹਨ ਜੋ ਗੁਰਬਾਣੀ ਨਾਲ ਜੁੜ ਕੇ ਗੁਰੂ ਕੇ ਸਿੱਖ ਬਣ ਰਹੇ ਹਨ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਸਤਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ ਕਿ ਜੋ ਜੋ ਵੀ ਇਹ ਬਾਣੀ ਦਾ ਪਾਠ ਸੁਣੇ ਉਸਦਾ ਜੀਵਨ ਸਫਲ ਹੋਏ, ਲੋਕ ਸੁਖੀ, ਪਰਲੋਕ ਸਹਿਲਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਿਲਾ ਤੀਜਾ, ਹਰ ਜੀ ਸੂਖਮ ਅਗਮ ਹੈ, ਕਿਤ ਬਿਦ ਮਿਲਿਆ ਜਾਏ। ਗੁਰ ਕੈ ਸ਼ਬਦ ਭ੍ਰਮ ਕੱਟੀਐ, ਅਚਿੰਤ ਵਸੈ ਮਨ ਆਏ। ਗੁਰਮੁਖ ਹਰ ਹਰ ਨਾਮ ਜਪਨ, ਹਉ ਤਿਨਕੈ ਬਲਿਹਾਰਣੇ। ਮਨ ਹਰ ਗੁਣ ਸਦਾ ਰਵਨ ਰਹਾਉ। ਗੁਰ ਸਰੋਵਰ ਮਾਨ ਸਰੋਵਰ ਹੈ, ਵਡਭਾਗੀ ਪੁਰਖ ਲਹਨ। ਸੇਵਕ ਗੁਰਮੁਖ ਖੋਜਿਆ, ਸੇ ਹੰਸੁਲੇ ਨਾਮ ਲਹਨ। ਨਾਮ ਤਿਆਹਿਨ ਰੰਗ ਸਿਉ, ਗੁਰਮੁਖ ਨਾਮ ਲਗਨ। ਤੁਰ ਪੂਰਬ ਹੋਵੈ ਲਿਖਿਆ, ਗੁਰ ਭਾਣਾ ਮਨ ਲੈਨ। ਵਡਭਾਗੀ ਘਰ ਖੋਜਿਆ, ਪਾਇਆ ਨਾਮ ਨਿਧਾਨ। ਗੁਰਪੂਰੈ ਵੇਖਾ ਲਿਆ, ਪ੍ਰਭ ਆਤਮ ਰਾਮ ਪਛਾਣ। ਸਭਨਾ ਕਾ ਪ੍ਰਭ ਏਕ ਹੈ, ਦੂਜਾ ਅਵਰ ਨ ਕੋਏ। ਗੁਰਪ੍ਰਤਾ ਦੀ ਮਨ ਵਸੈ, ਤਿਤ ਘਟ ਪ੍ਰਗਟ ਹੋਏ। ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੈ ਸਭ ਥਾਏ। ਮੰਦਾ ਕਿਸਨੋ ਆਖੀਐ, ਸ਼ਬਦ ਵੇਖੋ ਲਿਭ ਲਾਏ। ਬੁਰਾ ਭਲਾ ਚਿਚਰ ਆਖਦਾ, ਜਿਚਰ ਹੈ ਦੋਹ ਮਾਹੇ। ਗੁਰਮੁਖ ਏਕੋ ਬੁੱਝਿਆ, ਏਕ ਸਮਾਹੇ ਸਮਾਏ। ਸੇਵਾ ਸਾ ਪ੍ਰਭ ਭਾਵ ਸੀ, ਜੋ ਪ੍ਰਭ ਪਾਏ ਥਾਏ। ਜਨ ਨਾਨਕ ਹਰਿਆ ਰਾਧਿਆ, ਗੁਰ ਚਰਣੀ ਚਿਤ ਲਾਏ। ਰਾਗ ਸੂਹੀ ਅਸ਼ਟਪਦੀਆਂ, ਮਹਿਲਾ ਚੌਥਾ ਕਰ ਦੂਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵੇਚਾਈ, ਦਰਸ਼ਨ ਹਰ ਦੇਖਣ ਕਹਿਤਾਈ। ਕਿਰਪਾ ਕਰੈ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ ਰਹਾਉ। ਜੇ ਸੁਖ ਦੇਹੇ ਤਾਂ ਤੁਜੈ ਅਰਾਧੀ, ਦੁੱਖ ਵੀ ਤੁਜੈ ਧਿਆਈ। ਜੇ ਭੁੱਖ ਦੇਹੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੁਖ ਮਨਾਈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਨਾਨਕ ਗਰੀਬ ਟਹਿ ਪਿਆ ਦੁਆਰੇ, ਹਰ ਮੇਲ ਲੈ ਉਹ ਵਡਿਆਈ।
अखी काड धरी चरणा तल सब धरती फिर मत पाई। जे पास बाहर लै ता तुझे अरादी, जे मार कढ़े पी त्याई, जे लोग सलाहे ता तेरी उपमा, जे निंदे ता छोड़ ना जाई। जे तुझ वल रहे ता कोई क्यों आखो, तुझ विसरे मर जाई। वार वार जाई गुरु ऊपर पै पैरी संत मनाई। नानक विचारा भया दीवाना, हर दौ दर्शन कहताई। चखड़ झांगी मी वरसे पी गुर देखण जाई। समुद्र सागर होवे बहु खारा, गुर सिख लंग गुर पै जाई। ज्यों प्राणी जल बिन है मरता, त्यों सिख गुर बिन मर जाई। ज्यों धरती शोभ करे जल बरसै, त्यों सिख गुर मिल बिगसाई। सेवका होए सेवक वरता, कर कर बिनो भुलाई। नानक की बेनंती हर पै, गुर मिल गुर सुख पाई। तू आपे गुर चेला है आपे, गुर विच दे तुझे ते आई। जो तुझ सेवै सो तू है होवै, तुझ सेवक पैज रखाई। भंडार भरे भगती हर तेरे, जिस भावै तिस देवाई। जिस तू देह सोई जन पाए, होर निपल सब चतुराई। सिमर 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 गुर अपना, सोया मन जहगाई। एक दान मंगे नानक विचारा, हर दास दास कराई। जे गुर चिड़के ता मीठा लागे, जे बख्शे ता गुर वडे आई। गुरमुख बोले सो थाए पाए, मन मुख किच थाए ना पाई। पाला ककर वरफ वरसै, गुर सिख गुर देखण जाई। सब दिन सरैण देखो गुर अपना, विच अखी गुर पैर तराई। अनेक उपाव करी गुर कारण, गुर भावै सो थाए पाई। रैन दिनस गुर चरण अरादी, दया करो मेरे साई। नानक का जियो पिंड गुरु है, गुर मिल तृप्त अघाई। नानक का प्रभपूर रहो है, जत कत तत गोसाई। राग सूही मैला चौथा, अष्टपदिया घर दसवा। एक ओंकार सतगुर प्रसाद, अंदर सच्चा ने लाया प्रीत में अपने। तन मन होए निहाल, जां गुर देखा सामने। मैं हर हर नाम विसा, गुर पूरे ते पाया। अमृत अगम अथा रहाओ, हों सतगुर वेख बिगसिया। हर नाम लगा प्यार, कृपा करके मेलियन पाया मुख द्वार। सतगुर बिरही नाम का, जे मिले तो तन मन दे। जे पूर्व होवे लिखिया, ता अमृत सहज पियो। सुत्या गुर सालाई है, उठद्या भी गुर आलाओ। कोई ऐसा गुरमुख जे मिले, हों ताके तुहां पाओ। कोई ऐसा सज्जन लोड़ लो, मैं प्रीतम दे मिलाए। सतगुर मिले हर पाए, मिलया सहज सुभाए।
ਸਤਿਗੁਰ ਸਾਗਰ ਗੁਣ ਨਾਮ ਕਾ ਮੈਂ ਤਿਸ ਦੇ ਕਣ ਕਾ ਚਾਓ ਹਉ ਤਿਸ ਬਿਨ ਘੜੀ ਨਾ ਜੀਵਉ ਬਿਨ ਦੇਖੇ ਮਰ ਜਾਉ ਜਿਉਂ ਮਛਲੀ ਬਿਨ ਪਾਣੀਐ ਰਹਿ ਨ ਕਿਤੇ ਉਪਾਏ ਤਿਉਂ ਹਰ ਬਿਨ ਸੰਤ ਨਾ ਜੀਵਈ ਬਿਨ ਹਰ ਨਾਮੈ ਮਰ ਜਾਏ ਮੈਂ ਸਤਿਗੁਰ ਸੇਤੀ ਪਿਰਹੜੀ ਕਿਉਂ ਗੁਰਬਿਨ ਜੀਵਾਂ ਮਾਉ ਮੈਂ ਗੁਰਬਾਣੀ ਆਧਾਰ ਹੈ ਗੁਰਬਾਣੀ ਲਾਗ ਰਾਉ ਹਰ ਹਰ ਨਾਮ ਰਤਨ ਹੈ ਗੁਰ ਤੁੱਠਾ ਦੇਵੈ ਮਾਏ ਮੈਂ ਧਰ ਸੱਚੇ ਨਾਮ ਕੀ ਹਰ ਨਾਮ ਰਹਾ ਨਿਵ ਲਾਏ ਗੁਰ ਗਿਆਨ ਪਦਾਰਥ ਨਾਮ ਹੈ ਹਰ ਨਾਮੋ ਦੇ ਦਿਰੜਾਏ ਜਿਸ ਪ੍ਰਾਪਤ ਸੋ ਲਹਿ ਗੁਰ ਚਰਣੀ ਲੰਘ ਹੈ ਆਏ ਅਕਤ ਕਹਾਣੀ ਪ੍ਰੇਮ ਕੀ ਕੋ ਪ੍ਰੀਤਮ ਆਖੇ ਆਏ ਤਿਸ ਦੇਵਾ ਮਨ ਆਪਣਾ ਨਿਮ ਨਿਮ ਲਾਗਾ ਪਾਏ ਸੱਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ ਸਤਿਗੁਰ ਮੀਤ ਮਿਲਾਇਆ ਮੈਂ ਸਦਾ ਸਦਾ ਤੇਰਾ ਤਾਂ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਉਹ ਅਭਿਨਾਤੀ ਪੁਰਖ ਹੈ ਸਭ ਮੈਂ ਰਿਹਾ ਸਮਾਏ ਰਾਮ ਨਾਮ ਤਨ ਸੰਚਿਆ ਸਾਬਤ ਪੂੰਜੀ ਰਾਸ ਨਾਨ ਦਰਗਾ ਮੰਨਿਆ ਗੁਰਪੂਰੇ ਸ਼ਾਬਾਸ ਰਾਗ ਸੂਹੀ ਅਸ਼ਟਪਦੀਆਂ ਮਹਿਲਾ ਪੰਜਵਾਂ ਘਰ ਪਹਿਲਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਉਰਜ ਰਹੋ ਬਿਖਿਆ ਕੈ ਸੰਗਾ ਮਨੈ ਬਿਆਪਤ ਅਨਕ ਤਰੰਗਾ ਮੇਰੇ ਮਨ ਅਗਮ ਅਗੋਚਰ ਕਤ ਪਾਈਐ ਪੂਰਨ ਪਰਮੇਸ਼ਰ ਰਹਾਉ ਮੋਹ ਮਗਨ ਮੈਂ ਰਿਹਾ ਬਿਆਪੇ ਅਤ ਤ੍ਰਿਸ਼ਨਾ ਕਬਹੂ ਨਹੀਂ ਤ੍ਰਾਪੇ ਬਸੈ ਕਰੋਧ ਸਰੀਰ ਚੰਡਾਰਾ ਅਗਿਆਨ ਨ ਸੂਝੈ ਮਹਾਂ ਗੁਬਾਰਾ ਪ੍ਰਮਤ ਬਿਆਪਤ ਜਰੇ ਕਿਵਾਰਾ ਜਾਣ ਨਾ ਪਾਈਐ ਪ੍ਰਭ ਦਰਬਾਰਾ ਆਸਾ ਅੰਦੇਸਾ ਬੰਦ ਪਰਾਨਾ ਮਹਿਲ ਨ ਪਾਵੈ ਫਿਰਤ ਬਿਗਾਨਾ ਸਗਲ ਬਿਆਦ ਕੈ ਵਸ ਕਰ ਦੀਨਾ ਫਿਰਤ ਪਿਆਸ ਜਿਉਂ ਜਲ ਬਿਨ ਮੀਨਾ ਕਛੂ ਸਿਆਣਪ ਉਕਤ ਨਾ ਮੋਰੀ ਏਕ ਆਸ ਠਾਕੁਰ ਪ੍ਰਭ ਤੋਰੀ ਕਰੋ ਬੇਨਤੀ ਤੁਮ ਤਨ ਪਾਤੇ ਮੇਲੇ ਹੋ ਨਾਨਕ ਅਰਦਾਤੇ ਪਇਓ ਕਿਰਪਾਲ ਸਾਧ ਸੰਗ ਪਾਇਆ ਨਾਨਕ ਤ੍ਰਿਪਤੇ ਪੂਰਾ ਪਾਇਆ ਰਹਾਉ ਦੂਜਾ ਰਾਗ ਸੂਹੀ ਮਹਿਲਾ ਪੰਜਵਾਂ ਘਰ ਤੀਜਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਮਿਠਨ ਮੋਹ ਅਗਨ ਸ਼ੋਕ ਸਾਗਰ ਕਰ ਕਿਰਪਾ ਉਧਰ ਹਰ ਨਾਗਰ ਚਰਨ ਕਮਲ ਸ਼ਰਨਾਇ ਨਰਾਇਣ ਦੀਨਾਨਾਥ ਭਗਤ ਪਰਾਇਣ ਰਹਾਉ ਅਨਾਥਾਨਾਥ ਭਗਤ ਭੈ ਮੇਟਨ ਸਾਧ ਸੰਗ ਜਮਦੂਤ ਨਾ ਭੇਟਨ ਜੀਵਨ ਰੂਪ ਅਨੂਪ ਦਿਆਲਾ ਰਮਣ ਗੁਣਾ ਕਟੀਐ ਜਮ ਜਾਲਾ ਅੰਮ੍ਰਿਤ ਨਾਮ ਰਸਨ ਨਿਤ ਜਾਪੈ ਰੋਗ ਰੂਪ ਮਾਇਆ ਨਾ ਵਿਆਪੈ ਜਪ ਗੋਬਿੰਦ ਸੰਗੀ ਸਭ ਤਾਰੇ ਪੋਹਤ ਨਾਹੀ ਪੰਚ ਬਟਵਾਰੇ ਮਨ ਬਚ ਕ੍ਰਮ ਪ੍ਰਭ ਏਕ ਧਿਆਏ ਸਰਬ ਫਲਾ ਸੋਈ ਜਨ ਪਾਏ ਧਾਰ ਅਨੁਗ੍ਰਹ
अपना प्रभु कीना, केवल नाम भगत रस दीना, आद मद अंत प्रभु सोई, नानक तिस बिन अवर न कोई, राग सोही महला पंजवा, अष्टपदियां घर नावा, एक ओंकार सतगुर प्रसाद, जिन डिठिया मन रहसी है, क्यों पाई है तिन संग जियो, संत सज्जन मन मित्र से, लाइन प्रभु स्यों रंग जियो, तिन स्यों प्रीत न टुटई, कबो न होवे भंग जियो, पार ब्रह्म प्रभु कर दया, गुण गावा तेरे नित जियो, आए मिलो संत सज्जना, नाम जपै मन मित जियो, रहाओ देखे सुने न जाने, माया मोया अंध जियो, काटी दे हवन सनी, कूड कमावे तंद जियो, नाम त्यावे से जिन चले, गुर पूरे संबंध जियो, हुक्मे जुग में आया, चलन हुक्म संयोग जियो, हुक्मे पर पंच पसरिया, हुक्म करे रस भोग जियो, जिसनो करता विसरे, तिसे विछोड़ा सोग जियो, आप नड़े प्रभु भाणिया, दरगा पैदा जाए जियो, एथे सुख मुख उजला, इको नाम ते आए जियो, आदर दिता पार ब्रह्म, गुर सेवया सत पाए जियो, थान थनंतर अव रहा, सर्व जियां प्रतपाल जियो, सच खजाना संचया, एक नाम तन माल जियो, मन ते कबो न विसरे, जा आपे होए दयाल जियो, आवन जाना रह गए, मन उठा निरंकार जियो, ताका अंत न पाही है, ऊंचा अगम पार जियो, जिस प्रभ अपना विसरे, सो मर जम मैं लखवार जियो, साच नहीं तिन प्रीतमा, जिन मन उठा आप जियो, गुण सांझी तिन संग बसे, आठ पहर प्रभ जाप जियो, रंग रते परमेश्वर है, बिनते सगल संताप जियो, तू करता तू करनहार, तू है एक अनेक जियो, तू समर्थ तू सर्व में, तू है बुद्ध विवेक जियो, नानक नाम सदा जपी, भगत जना की टेक जियो, राग सूही महला पंजवा, अष्टपदियां कर दसवां काफी, एक ओंकार सतगुर प्रसाद, जे भुली जे चुकी साई, पीत है जी कांडिया, जिन्ना नेह दूजा ने लगा, चूर मरो सेवानिया, हौ ना छोड़ो कंत पासरा, सदा रंगीला लाल प्यारा, एह महंजा आसरा, रहाओ सज्जन तू है, सैन तू, मैं तुझे ऊपर बहुमानी हां, जा तू अंदर ता सुखे, तू निमानी मानिया, जे तू तुठा कृपा निधान, ना दूजा वेखाल, एहा पाई मूं दातड़ी, नित हृदय रखा संभाल, पाव जुलाई पंध तो, नैनी दर्श दिखाल, श्रवणी सुनी कहानियां, जे गुर थी वे कृपाल,
ਕਿੱਤੀ ਲੱਖ ਕਰੋੜ ਪਿਰੀਏ ਰੋਮ ਨ ਪੁੱਜਣ ਤੇਰੇ ਹਾਂ ਤੂੰ ਸ਼ਾਹੀ ਹੂੰ ਸ਼ਾਹ ਹਾਂ ਕਹਿ ਨਾ ਸਕਾਂ ਗੁਣ ਤੇਰੇ ਹਾਂ ਸਈਆਂ ਤਉ ਅਸੰਖ ਮੰਜੋ ਹੱਬ ਵਧਾਣੀਆਂ ਹਿੱਕ ਭੋਰੀ ਨਜ਼ਰ ਨਿਹਾਰ ਦੇਹ ਦਰਸ ਰੰਗ ਮਾਣੀਆਂ ਜੈ ਡਿੱਠੇ ਮਨ ਧੀਰੀ ਹੈ ਕਿਲਵਿਖ ਮੰਜਨ ਦੂਰੇ ਸੋ ਕਿਉਂ ਵਿਸਰੈ ਮਾਓ ਮੈਂ ਜੋ ਰਹਿਆ ਭਰਪੂਰੇ ਹੋਏ ਨਿਮਾਣੀ ਟਹਿ ਪਈ ਮਿਲਿਆ ਸਹਿਜ ਸੁਭਾਏ ਪੂਰਬ ਲਿਖਿਆ ਪਾਇਆ ਨਾਨਕ ਸੰਤ ਸਹਾਏ।